बड़े ज्यादा हो गए। ਤੁਸੀਂ ਪੁੱਛੋ ਕੁਝ ਮੈਂ ਦੱਸਦਾ ਫਿਰ ਸਰ ਹਾਂਜੀ ਸਰ ਕਿਹੜੀ ਬਰੀਫ ਕਰ ਦੋ ਜੀ ਅੱਜ ਕਿਹਨਾਂ ਨੂੰ ਬੁਲਾਇਆ ਗਿਆ ਸੀਗਾ ਤੇ ਉਹ ਅੱਜ ਉਹ ਜਿਹੜੇ ਦੋ ਵਿਟਨੈਸ ਸੀਗੇ ਡਾਕਟਰ ਨੈਨ ਤੇ ਮਿਸ ਵਿਪਾਸਨਾ ਉਹਨਾਂ ਨੂੰ ਅੱਜ ਸਮਨ ਕੀਤਾ ਗਿਆ ਸੀਗਾ ਮੈਡਮ ਵਿਪਾਸਨਾ ਦਾ ਤਾਂ ਕੋਈ ਇੰਟੀਮੇਸ਼ਨ ਨਹੀਂ ਸਾਨੂੰ ਆਈ ਬਿਕੋਜ਼ ਐਜ਼ ਪਰ ਦਾ ਕਲੇਮ ਆਫ ਦਾ ਡਾਕਟਰ ਨੈਨ ਉਹਨਾਂ ਨੂੰ ਸਰਵ ਨਹੀਂ ਹੋਏ ਜਿਹੜੇ ਸਮਨ ਹੈਗੇ ਆ ਤੇ ਡਾਕਟਰ ਨੈਨ ਨੇ ਇੱਕ ਆਪਣਾ ਮੈਡੀਕਲ ਅੱਜ ਲਿਖ ਕੇ ਭੇਜਿਆ ਹੁਣ ਫਰਦਰ ਲਾਈਨ ਆਫ ਐਕਸ਼ਨ ਇਹ ਹੈ ਕਿ ਉਹਨਾਂ ਨੂੰ ਅਸੀਂ ਥਰਡ ਜਿਹੜਾ ਸਮਨ ਹੈ ਉਹ ਸਰਵ ਕਰਾਂਗੇ ਉਹ ਤੋਂ ਬਾਅਦ ਜੋ ਵੀ ਲੀਗਲ ਕਾਰਵਾਈ ਹੋਊਗੀ ਉਹਨੂੰ ਕਰਾਂਗੇ ਸਰ ਲੱਗਦਾ ਹੈ ਕਿ ਇਹਨਾਂ ਦਾ ਕੋਈ ਰੋਲ ਹੈਗਾ ਮੇਨ ਅਹਿਮ ਇਹਨਾਂ ਮਤਲਬ ਕਿ ਜਿਹੜੀ ਇਨਕੁਆਇਰੀ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਮੇਨ ਰੋਲ ਨਿਕਲ ਸਕਦਾ ਵਾ ਇਹਨਾਂ ਦਾ ਕੁਝ ਜਿਸ ਤੇ ਕਹਿੰਦੇ ਬੇਸਿਕਲੀ ਡਿਊਰਿੰਗ ਦਾ ਇੰਟਰੋਗੇਸ਼ਨ ਦਾ ਬਾਬਾ ਰਾਮ ਰਹੀਮ ਇਹਨਾਂ ਦਾ ਨਾਂ ਆਇਆ ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਡਿਸੀਜਨ ਆ ਜਿਹੜੇ ਉਹ ਮੈਨੇਜਮੈਂਟ ਲੈਂਦੀ ਸੀ ਅਤੇ ਇਸ ਕਰਕੇ ਇਹਨਾਂ ਨੂੰ ਸਮਨ ਕੀਤਾ ਗਿਆ ਬਾਕੀ ਡਿਪੈਂਡ ਵਿਲ ਡਿਪੈਂਡ ਅਪੋਨ ਦਾ ਇੰਟਰੋਗੇਸ਼ਨ ਐਂਡ ਕੁਐਸਚਨਰ ਪੋਸਟ ਟੂ ਦੀ ਜਾਈ ਪ੍ਰਬੰਧਕ ਕਮੇਟੀ ਦੇ ਵਿੱਚੋਂ ਜਾਂ ਚੇਅਰਮੈਨ ਕਮੇਟੀ ਜਿਹੜੇ ਹੈਗੇ ਨੇ ਉਹਨਾਂ ਦੇ ਹੋਰ ਵੀ ਲੋਕਾਂ ਨੂੰ ਬੁਲਾਇਆ ਜਾ ਸਕਦਾ ਇਹ ਦੋ ਬੰਦੇ ਨੇ ਜਿਹੜੇ ਨੋਮੀਨੇਟ ਕੀਤੇ ਗਏ ਨੇ ਨੋਮੀਨੇਟ ਇਨ ਦਾ ਸੈਂਸ ਕਿ ਦੀਜ਼ ਆਰ ਦਾ ਗਾਇ ਹੂ ਆਰ ਸਪੋਜ਼ ਟੂ ਬੀ ਇੰਟਰੈਕਟਿਡ ਵਿਦ ਇਹਨਾਂ ਨੂੰ ਜਿਹੜੇ ਵਾਟ ਯੂ ਕਾਲ ਐਸ ਟਰਸਟੀਜ਼ ਆਫ ਦਾ ਮੈਨੇਜਮੈਂਟ ਕਮੇਟੀ ਸਰ ਪੂਰਾ ਮਾਮਲਾ ਬਰੀਫ ਕਰ ਦੋਗੇ ਕਦੋਂ ਦਾ ਮਾਮਲਾ ਹੈ ਕੀ ਸੀ ਐਸ ਆਈ 2015 ਮਾਮਲਾ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈਗਾ ਮਾਮਲਾ ਬਾਰ ਬਾਰ ਡਿਸਕਸ ਕਰਨ ਦੀ ਲੋੜ ਨਹੀਂ ਹੈਗੀ ਅੱਜ ਦੀਆਂ ਤੁਹਾਨੂੰ ਪ੍ਰੋਸੀਡਿੰਗ ਦੱਸ ਦਿੱਤੀਆਂ ਹੈਗੀਆਂ ਬਾਕੀ ਸਾਰੀ ਜਿਹੜੀ ਅੱਜ ਸਿੱਟ ਪੂਰੀ ਬਿਲਕੁਲ ਤਿਆਰ ਸੀ ਫਾਰ ਆਸਕਿੰਗ ਦਾ ਕੁਐਸਚਨ ਟੂ ਦਾ ਕੰਸਰਨ ਵਿਟਨੈਸ ਜਿਹੜੇ ਅਸੀਂ ਬੁਲਾਏ ਸੀਗੇ ਕਿਹੜੇ ਕੇਸ 'ਚ ਮਤਲਬ ਬੇਅਦਬੀ ਦਾ ਮਾਮਲਾ ਸੀ ਬੇਅਦਬੀ ਦੇ ਮਸਲੇ ਦੇ ਵਿੱਚ ਆਫਕੋਰਸ ਜਿਹੜਾ ਹੈਗਾ ਨਾ ਆਪਣੇ ਬੇਅਦਬੀ ਦਾ ਮਸਲਾ ਹੋਇਆ ਸੀਗਾ ਐਫ ਆਈ ਆਰ ਨੰਬਰ 63 ਬੁਰਜਵਾਰ ਸਿੰਘ ਵਾਲਾ ਉਹਦੇ ਵਿੱਚ ਉਹਨਾਂ ਨੂੰ ਸਮਨ ਕੀਤਾ ਸੀ ਅਤੇ ਹੁਣ ਉਹ ਅੱਜ ਨਹੀਂ ਆਏ ਹੈਗੇ ਅਤੇ ਅਸੀਂ ਉਹਨਾਂ ਨੂੰ ਦੁਬਾਰਾ ਸਮਨ ਕਰਾਂਗੇ ਨੈਕਸਟ ਵੀ ਵਿਲ ਸਮਨ ਦੈਮ ਮੋਸਟ ਲਾਈਕਲੀ ਔਨ ਫਰਾਈਡੇ ਜੀ ਔਰ ਕਿੰਨ ਕਿੰਨ ਲੋਕੋ ਕੋ ਦੁਬਾਰਾ ਉਹੀ ਦੋ ਜੋ ਪਹਿਲੇ ਹਮਨੇ ਸਮਨ ਕਰੇ ਥੇ ਉਹਨਾਂ ਕੋ ਦੁਬਾਰਾ ਸਮਨ ਕਰਾਂਗੇ ਕਿਉਂਕਿ ਦਿਸ ਵਿਲ ਬੀ ਦਾ ਫਾਈਨਲ ਐਂਡ ਦਾ ਥਰਡ ਸਮਨ ਟੂ ਦੀਸ ਟੂ ਪਰਸਨ ਅਗਰ ਨਹੀਂ ਆਉਂਦੇ ਤਾਂ ਸਰ ਤਾਂ ਦੈਨ ਵੀ ਪ੍ਰੋਸੀਡ ਲੀਗਲੀ ਦੇਰ ਆਰ ਮੈਨੀ ਲੀਗਲ ਆਪਸ਼ਨਸ ਸਰ ਕਬ ਤੱਕ ਜਾਂਚ ਪੂਰੀ ਹੋਣੇ ਦਾ ਆਪਕੋ ਅੰਦਾਜ਼ਾ ਹੈ ਕਿ ਕਬ ਤੱਕ ਹੋ ਜਾਏਗੀ ਨਹੀਂ ਆਈ ਕੈਨ ਨਾਟ ਫੋਰਕਾਸਟ ਦਾ ਥਿੰਗਸ ਆਈ ਕੈਨ ਨਾਟ ਟਾਕ ਅਬਾਊਟ ਦਾ ਫਿਊਚਰ ਵਾਟ ਹੈਪਨਸ ਇਨ ਦਾ ਫਿਊਚਰ ਸਰ ਵੀ ਕੋਈ ਆਪਕੋ ਸਰ ਡੈਡਲਾਈਨ ਵਗੈਰਾ ਕੁਝ ਵੀ ਹੈ ਸਰ ਨਹੀਂ ਵੀ ਆਰ ਮੇਕਿੰਗ ਰੈਪਿਡ ਸਟਰਾਈਜ਼ ਫਾਰ ਦੈਟ ਮੈਟਰ ਯੂ ਹੈਵ ਸੀਨ ਦਾ ਪ੍ਰੋਗਰੈਸ ਡਿਊਰਿੰਗ ਦਾ ਲਾਸਟ ਵਨ ਮੰਥ ਐਂਡ ਆਲ ਦੈਟ ਤੋ ਹਮਾਰੀ ਕੋਸ਼ਿਸ਼ ਤਾਂ ਇਹੀ ਹੋਤੀ ਹੈ ਜਲਦੀ ਸੇ ਜਲਦੀ ਹੋ ਜਾਏ ਸਰ ਸਰਕਾਰ ਕੀ ਤਰਫ ਸੇ ਵੀ ਕੋਈ ਪ੍ਰੈਸ਼ਰ ਆਈ ਇਲੈਕਸ਼ਨ ਸੇ ਪਹਿਲੇ ਕੁਝ ਸਰਕਾਰ ਕਭੀ ਪ੍ਰੈਸ਼ਰ ਆਈ ਥੋੜੇ ਕਰਤੀ ਹੈ ਸਰਕਾਰ ਤੋਂ ਇਹ ਕਹਤੀ ਹੈ ਕਿ ਅੱਛਾ ਸਾਰੇ ਬੰਦੇ ਆਪਣਾ ਆਪਣਾ ਕੰਮ ਅੱਛੀ ਤਰ੍ਹਾਂ ਕਰੋ ਦੈਟ ਇਜ਼ ਆਲ ਸਰ ਕੋਸ਼ਿਸ਼ ਹੈ ਇਲੈਕਸ਼ਨ ਸੇ ਪਹਿਲੇ ਅਗਰ ਜਾਂਚ ਪੂਰੀ ਹੋ ਜਾਏ ਨਹੀਂ ਹਮ ਤੋ ਚਾਹੇਂਗੇ ਕੱਲ ਹੀ ਹੋ ਜਾਏ ਉਸਮੇ ਕੀ ਪ੍ਰੋਬਲਮ ਹੈ ਥੈਂਕ ਯੂ ਸਰ